और आए दिन कल फिर यह एक घटना हुई, उन्होंने भी रैफर किया गया कार्ड के पुल जाके, अब भी अखबारों के सुर्खियों के न्यूज़ा भी वो डिलीवरी कार्ड के पुल से लग गई। घर जाके सानू ये भी पता चल रहा है कि दो या तीन दिन बाद तुसी घर जाके मिन्नत कर रहे हो गिया, तुसी ब्लड सैंपल लेने की कोशिश कर रहे हो ताकि तुसी प्रशासन को यह दस सको कि तुसी उन्हां दी अज भी टेक केयर कर। किसी भी मुद्दे के उत्ते सरकार कामयाब नहीं, फेल है पूरी तरह। हुण जो सामने बोल खुल गया हिमाचल जिहड़ा दा ते जाके दूर दे ढोल सुहावे उत्ते करदे जी, भगवंत मान ने दो दिन में, दस दिन में, दो महीने में ये ठीक कर दिया। लेकिन पंजाब का माहौल सारे जानते हैं कि पंजाब सरकार नू और लोकल एडमिनिस्ट्रेशन पठानकोट दे नू वार्निंग देना चाहते हैं कि तुसी जिहड़ी स्टेटमेंट दित्ती असी इहदी कड़ी निंदा करते हैं। एक दलित महिला दी तुसी एक किस कंडीशन दे विच हॉस्पिटल दे विच पहुँच के उन्हें उस दर्द नू सहया और एनिया तुसी एलीगेशन ला रहे हो कि प्री प्लान सीगा, शर्मानी चाहिए है तुहानू। जिला कांग्रेस कमेटी पठानकोट वालों एक प्रेस कॉन्फ्रेंस का आयोजन किया गया जिदे विच पंजाब प्रवक्ता टीना चौधरी मुख्य रूप से पहुंचे हुए हैं। तो इस वेले पठानकोट के सिविल अस्पताल के मुद्दे लैके जी विचार चर्चा की जा रही है, उनके वालों कार्रवाई की जी है मांग की गई है। आओ देखते हैं तस्वीर इस प्रेस कॉन्फ्रेंस दी, सुनते हैं उन्होंने की है मांग पंजाब सरकार को। अज की इस कॉन्फ्रेंस का मुद्दा यह है कि आए दिन थोड़े दिनों जो सिविल हॉस्पिटल एक मंदभागी घटना वापरी है वो उपलक्ष्य के पंजाब के स्पोक्समैन टीना चौधरी जी ने हमने तुम्हें ब्रीफ किया और मेरे नाल जोगिंदर पहलवान जी बड़े सीनियर काउंसलर और साढ़े ब्लॉक के प्रेजिडेंट हैप्पी जी और साढ़े मेयर डिप्टी मेयर अजय जी, गुलशन जी सेवा दल के प्रधान प्रिंस सारथी जी, मेरे साथी गब्बर बड़े सीनियर MC गब्बर जी, मैडम जी सारे अज सानू ये बड़े दुख नाल कहना पै रहा भाई सिविल हॉस्पिटल तो जो उम्मीद की जाती सी वो ना लोगों की उम्मीदा तो खरा नहीं उतर। रात एक गलत महिला नू पीड़ा च तड़पते देख के किसी का मन नहीं पसीजिया, कोई उत्थे हॉस्पिटल का स्टाफ वो सुध लैन तक नहीं पहुंचे, डेढ़ घंटा वो तड़पती रही। लेकिन आफ्टरऑल उन्हें फर्श के उत्ते डिलीवरी उसकी की गई और कोई भी डॉक्टर इसकी जिम्मेवारी लैन नहीं तैयार होया। और जे यो काम होना है तो फिर हॉस्पिटल का की फायदा। ये नंबर वन पर आ गया जी, पूरी पंजाब सरकार असं ये ब्लेम दें कि ये उन्हों की नैगलीजेंसी है भाई, वो जड़ियाँ सेहत सेवावान पूरी तरह मुकम्मल नहीं है और कोई भी उत्थे राती एमरजेंसी अटेंड नहीं करता। और आए दिन कल फिर यह एक घटना हुई, उन्होंने भी रैफर किया गया कार्ड के पुल जाके, अज भी अखबारों के सुर्खियों के न्यूज़ा भी वो डिलीवरी कार्ड के पुल से लागे हुई। इन्हों तो उन्हें सबक ही नहीं लिया, ये सबक ही नहीं लेना तो फिर सरकार कहदी है। असं चेताना उन्होंने चेतावनी देने एक भाई आए दिन अगर यहोजे उन्होंने वो लीगल नोटिस जो नहीं लिया, हेल्थ मिनिस्टर पंजाब जी गल कर रहे हैं भी ये प्लैंड प्रोग्राम से ये अपन नाकामयाबिया छुपा दी एक है वो ना ही हले तक किसी भी इन्ह की पार्टी ने उत्थे उन्होंने घर या बच्चे की सुध या हॉस्पिटल एडमिनिस्ट्रेशन की सुध कोई नहीं ली। असी जिदा मैडम जी ने दसिया भी पंजाब प्रदेश वालों सू जो आदेश होया, इन्होंने मैडम ने दसिया भी असी इन्हें बिल्कुल वो पुरजोर असी इन्हों के नाल हाँ, सारी कांग्रेस इन्हों के नाल है। जिस तरह का भी सानू सरकार वालों पंजाब प्रदेश कांग्रेस वालों हुक्म होएगा इन्हों के विरुद्ध कार्रवाई करना, अभी डट के कार्रवाई करा। जे कि गरीब नू गलत परिवार नू इहोजी जिन्हां वास्ते बड़े ही सिविल हॉस्पिटल गरीब आदमियों वास्ते है, बाकी जिहड़ा अमीर आदमी वो तो बाकी प्राइवेट करा लैंदा, लेकिन जो गरीब परिवार ने जच्चा बच्चा वार्ड पिछे जी अमन जी ने 12 करोड़ रुपया लगा सी उहदे उत्ते, वो जच्चा बच्चा वार्ड बच्चा तो उत्थे फैसिलिटी ते बिल्डिंग की करेगी जब उत्थे कोई बंदा ही नहीं, जिहदी आत्मा जिंदी आत्मा इन्हां दी मर चुकी है। असीं उन्हां नूं कहना चाहते हैं भाई कि आए गए अपनी जिम्मेवारी नूं समझण और गरीबां नाल दलितां नाल औरतां नाल इंसाफ करन, उन्हां नूं
ਪੁਤਲਾ ਫੂਕਣ ਭਾਜਪਾ ਕਰ ਰਹੀ ਉਹ ਆਪਣੀ ਹਾਸ਼ੀਏ 'ਤੇ ਗਈ ਪਾਰਟੀ ਇੱਥੇ ਪੰਜਾਬ ਦੇ ਵਿੱਚ ਦੋ ਸੀਟਾਂ ਨੇ ਸਾਰੀਆਂ ਅਸੀਂ ਕਹਿੰਦੇ ਅਸੀਂ ਉਹਨਾਂ ਦੇ ਨਾਲ ਹਾਂ ਦਲਿਤਾਂ ਦੇ ਨਾਲ ਨਾ ਪੂਰੀ ਪਰਿਵਾਰ ਮਹਿਲਾ ਜਾਤੀ ਦੇ ਨਾਲ ਨਾ ਪੁਤਲਾ ਫੂਕਣ ਨਾਲ ਕੋਈ ਹੱਲ ਨਹੀਂ ਨਿਕਲਦੇ ਪੁਤਲਾ ਫੂਕ ਕੇ ਫਿਰ ਕੀ ਕੀਤਾ ਉਹਦੇ ਬਾਅਦ ਕੀ ਨਤੀਜਾ ਨਿਕਲਿਆ ਪੁਤਲਾ ਫੂਕ ਕੇ ਕੱਲ੍ਹ ਫਿਰ ਉਹੀ ਮਿਸਹੈਪਨਿੰਗ ਹੋਈ ਉੱਥੇ ਪੁਤਲਾ ਫੂਕਣਾ ਨਹੀਂ ਅਸੀਂ ਇਹਨਾਂ 'ਚੋਂ ਜਿਹੜੀਆਂ ਖਾਮੀਆਂ ਨੇ ਉਹਨਾਂ ਨੂੰ ਦੂਰ ਕਰਾਂਗੇ ਔਰ ਜਨਤਾ ਨੂੰ ਮਹਿਲਾਵਾਂ ਨੂੰ ਬਿਮਾਰਾਂ ਨੂੰ ਲਾਚਾਰਾਂ ਨੂੰ ਇਨਸਾਫ ਦਵਾਵਾਂਗੇ ਪੰਜਾਬ ਪ੍ਰਦੇਸ਼ ਕਾਂਗਰਸ ਇਹਦੇ ਲਈ ਵਚਨਬੱਧ ਹੈ ਗਰੀਬਾਂ ਦੇ ਲਈ ਅਸੀਂ ਪੁਤਲੇ ਜੋ ਸਾਨੂੰ ਵਿਰੋਧਤਾ ਕਰਨੀ ਪਈ ਅਗਰ ਸਾਡੀ ਮੰਗ ਨਹੀਂ ਦੋ ਦਿਨਾਂ ਦਾ ਮੈਡਮ ਉਹਨਾਂ ਨੇ ਅਲਟੀਮੇਟਮ ਦਿੱਤਾ ਉਹਨਾਂ ਨੂੰ ਨਹੀਂ ਉਹ ਕੋਈ ਉਹਦਾ ਨਤੀਜਾ ਸਿੱਟਾ ਨਿਕਲਿਆ ਅਤੇ ਅਸੀਂ ਪੂਰੀ ਵਿਰੋਧਤਾ ਨਾਲ ਪੂਰੀ ਤਾਕਤ ਦੇ ਨਾਲ ਉਹਨਾਂ ਦੀ ਵਿਰੋਧਤਾ ਕਰਾਂਗੇ ਕੰਮ 'ਤੇ ਹਰ ਮੁੱਦੇ 'ਤੇ ਫੇਲ ਆ ਸਰਕਾਰ ਬਿਜਲੀ ਦੇ ਮੁੱਦੇ 'ਤੇ ਫੇਲ ਹੈ ਟੀਚਰ ਧਰਨਾ ਦੇ ਰਿਹਾ ਸਿਹਤ ਮੁਲਾਜ਼ਮ ਧਰਨਾ ਦੇ ਰਿਹਾ ਬਿਜਲੀ ਮੁਲਾਜ਼ਮ ਭੋਲਾਂ 'ਤੇ ਚੜ੍ਹੇ ਪਏ ਹੈ ਕਿਸ ਮੁੱਦੇ 'ਤੇ ਇਹਨਾਂ ਦੀ ਹੈ ਜਿਹੜੀ ਪ੍ਰੋਕਿਓਰਮੈਂਟ ਹੁਣ ਇਹਨਾਂ ਨੇ ਚਲਾਈ ਹੈ ਆਪਣਾ ਪੈਡੀ ਸੀਜ਼ਨ ਦੇ ਉੱਤੇ ਇਹਨਾਂ ਨੇ ਫਸਲ ਖਰੀਦੇ ਉਹ ਕੱਲ੍ਹ ਉਹਨਾਂ ਸਟ੍ਰਾਈਕ ਕੀਤਾ ਉਹਨਾਂ ਦੇ MLA ਨੇ ਉਹਨਾਂ ਦੇ ਨਾਲ ਇੰਸਪੈਕਟਰ ਨਾਲ ਧੱਕਾ ਕੀਤਾ ਬਦਕਲਾਮੀ ਕੀਤੀ ਹੈ ਕਿਸੇ ਵੀ ਮੁੱਦੇ ਦੇ ਉੱਤੇ ਇਹ ਸਰਕਾਰ ਕਾਮਯਾਬ ਨਹੀਂ ਉਹ ਫੇਲ ਹੈ ਪੂਰੀ ਤਰ੍ਹਾਂ ਹੁਣ ਜੋ ਸਭ ਨੇ ਪੋਲ ਖੁੱਲ੍ਹ ਗਿਆ ਹਿਮਾਚਲ 'ਚ ਇਹਨਾਂ ਦਾ ਅਤੇ ਜਾ ਕੇ ਦੂਰ ਦੇ ਢੋਲ ਸੁਹਾਵਣੇ ਉੱਥੇ ਕਰਦੇ ਜੀ ਭਗਵੰਤ ਮਾਨ ਨੇ ਦੋ ਦਿਨ ਮੇਂ 10 ਦਿਨ ਮੇਂ 2 ਮਹੀਨੇ ਮੇਂ ਇਹ ਠੀਕ ਕਰ ਦਿਆ ਲੇਕਿਨ ਪੰਜਾਬ ਦਾ ਮਾਹੌਲ ਤੁਸੀਂ ਸਾਰੇ ਜਾਣਦੇ ਹੋ ਜੋ ਮਾਹੌਲ ਪੰਜਾਬ ਦਾ ਸਫਾਈ ਵਿਵਸਥਾ ਦਾ ਮਾਹੌਲ ਹੈ ਕੋਈ ਬਿਲਕੁਲ ਜ਼ੀਰੋ ਹੈ ਟੈਰਰਿਸਟ ਜਿਹੜੇ ਨੇ ਉਹ ਇਹਨਾਂ ਕੋਲੋਂ ਛੜਾ ਛੜਾ ਕੇ ਭੱਜੀ ਜਾਂਦੇ ਪਏ ਨੇ ਗੈਂਗਸਟਰ ਪੁਲਿਸ ਦੇ ਕੀ ਉੱਥੇ ਆਰਡਰ ਇਹਨਾਂ ਕੋਲ ਉਮੀਦ ਕੀ ਕਰਦੇ ਤੁਹਾਡੇ ਸਾਹਮਣੇ ਹੀ ਹੈ ਕੱਲ੍ਹ ਦੀ ਘਟਨਾ ਇੱਕ ਬੜਾ ਹਾਰਡ ਕੋਰ ਗੈਂਗਸਟਰ ਇਹਨਾਂ ਦੇ ਕੋਲੋਂ ਫਰਾਰ ਹੋ ਗਿਆ ਕੀ ਇਹਨਾਂ ਦੀ ਪਲੈਨਿੰਗ ਕੀ ਹੈ ਕੋਈ ਸਾਨੂੰ ਤਾਂ ਨਹੀਂ ਕੁਝ ਸਮਝ ਆਉਂਦੀ ਵੀ ਇਹਨਾਂ ਦੀ ਕੋਈ ਵੀ ਇਹਨਾਂ ਦਾ ਕੋਈ ਇਹੋ ਜਿਹਾ ਦੇਰਪਾ ਕੰਮ ਹੋਵੇ ਵੀ ਜਿਹਦੇ ਨਾਲ ਸਰਕਾਰ ਮਜ਼ਬੂਤੀ ਵੱਲ ਜਿਹੜੀ ਇਹ ਗੱਲਾਂ ਕਰਦੇ ਨੇ ਵੀ ਜਿਸ ਬੇਸ 'ਤੇ ਇਲੈਕਸ਼ਨ ਜਾਂਦੇ ਹਵਾ ਸੀ ਲੇਕਿਨ ਗੁਜਰਾਤ 'ਚ ਵੀ ਇਹਨਾਂ ਦੀ ਹਵਾ ਔਰ ਹਿਮਾਚਲ 'ਚ ਹੀ ਹਵਾ ਨਹੀਂ ਇਹਨਾਂ ਦੀ ਚੱਲ ਰਹੀ ਔਰ ਕਾਂਗਰਸ ਰਿਪੀਟ ਉੱਥੇ ਉਹਨਾਂ ਦਾ ਦੁਬਾਰਾ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ ਇੱਕ ਵਾਰ ਮੁੜ ਕੇ ਔਰ ਮੈਂ ਤੁਹਾਨੂੰ ਇਹਨਾਂ ਲਫ਼ਜ਼ਾਂ ਨਾਲ ਕਹਿਣਾ ਚਾਹੁੰਦਾ ਵੀ ਜਨਤਾ ਇਹਨਾਂ ਦੇ ਲਾਰਿਆਂ 'ਚ ਇਹਨਾਂ ਦੇ ਪ੍ਰਲੋਭਨ 'ਚ ਨਹੀਂ ਆਉਣੀ ਕੀਤਾ ਹੀ ਕੁਛ ਨਹੀਂ ਫੇਲ ਹੋ ਰਿਹਾ ਆਪਣੀ ਸਾਰੀ ਕਹਿਣੀ ਔਰ ਕਥਨੀ ਤੋਂ ਉਲਟ ਕੰਮ ਕਰ ਰਹੇ ਸਭ ਤੋਂ ਪਹਿਲੇ ਮੇਰੇ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਬਹੁਤ ਹੀ ਛੋਟੇ ਸਦੇ 'ਤੇ ਇੱਥੇ ਪਹੁੰਚੇ ਹੋ ਤੁਹਾਡਾ ਬਹੁਤ ਵੱਡਾ ਯੋਗਦਾਨ ਰਹਿੰਦਾ ਇਸ ਸਮਾਜ ਨੂੰ ਸੁਧਾਰਨ ਵਾਸਤੇ ਔਰ ਅੱਜ ਸਾਡੀ ਕਾਂਗਰਸ ਪਾਰਟੀ ਦਾ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਦਾ ਹੈਗਾ ਉਹ ਅੱਜ ਮੈਂ ਤੁਹਾਡੇ ਸਾਰਿਆਂ ਸਾਹਮਣੇ ਪੇਸ਼ ਕਰਨ ਲਈ ਜਾ ਰਹੀ ਹਾਂ ਬੀਇੰਗ ਅ PCC ਸਪੋਕਸਪਰਸਨ ਹੋਣ ਦੇ ਨਾਤੇ ਔਰ ਮੈਂ ਇੱਥੇ ਮੌਜੂਦ ਹਾਂ ਔਰ ਇੱਥੇ ਸਾਡੇ ਨਾਲ ਸਾਡੇ ਬਲੋਕ ਇੰਚਾਰਜ ਹੈਪੀ ਜੀ ਕਾਂਗਰਸ ਸੇਵਾ ਦਲ ਦੇ ਪ੍ਰਧਾਨ ਗੁਲਸ਼ਨ ਕੁਮਾਰ ਜੀ ਸੀਮਾ ਜੀ ਔਰ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਰਕੇਸ਼ ਬਬਲੀ ਜੀ ਸਾਡੇ MC ਸਾਹਿਬਾਨ ਗੱਬਰ ਭਾਜੀ ਔਰ ਨਾਲ ਪ੍ਰਿੰਸ ਜੀ ਇੱਥੇ ਮੌਜੂਦ ਨੇ ਹੋਰ ਸਾਥੀ ਵੀ ਅਜੇ ਭਾਜੀ ਔਰ ਪਹਿਲਵਾਨ ਭਾਜੀ ਵੀ ਜੋਗਿੰਦਰ ਭਾਜੀ ਇੱਥੇ ਸਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਥ ਦੇ ਰਹੇ ਨੇ ਔਰ ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪਠਾਨਕੋਟ ਦੇ ਵਿੱਚ ਸਾਡੇ ਐਕਸ MLA ਰਹਿ ਚੁੱਕੇ ਅਮਿਤ ਵਿਜ ਜੀ ਨੇ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਜੱਚਾ ਬੱਚਾ ਵਾਰਡ ਦੇ ਵਿੱਚ ਆਪਣੀ ਪਾਰਟੀ ਵੱਲੋਂ ਜੋ ਉੱਥੇ ਕਾਰਜਕਾਰੀ ਕੀਤੀ ਸੀਗੀ ਅੱਜ ਸਾਰਾ ਪਠਾਨਕੋਟ ਜਾਣਦਾ ਔਰ ਚਾਹੇ ਉਹ ਸਿਵਲ ਹਸਪਤਾਲ ਦੇ ਵਿੱਚ ਰੇਡਸ ਹੋਣ ਜਾਂ ਕੁਛ ਵੀ ਹੋਵੇ ਸਾਡੀ ਕਾਂਗਰਸ ਪਾਰਟੀ ਨੇ ਹਮੇਸ਼ਾ ਵੱਧ ਚੜ੍ਹ ਕੇ ਅੱਗੇ ਸਮਾਜ ਦੇ ਵਾਸਤੇ ਕੰਮ ਕਰਨ ਲਈ ਹਮੇਸ਼ਾ ਯੋਗਦਾਨ ਦਿੱਤਾ ਔਰ ਅਸੀਂ ਸਾਰੇ ਜਾਣਦੇ ਹਾਂ ਕਿ ਪਠਾਨਕੋਟ ਸਿਵਲ ਹਸਪਤਾਲ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇੱਕ ਦਲਿਤ ਮਹਿਲਾ ਦੇ ਨਾਲ ਉੱਥੇ ਪ੍ਰਸ਼ਾਸਨ ਵੱਲੋਂ ਬੜਾ ਹੀ ਮੰਦਭਾਗ ਢੰਗ ਦੇ ਨਾਲ ਉਹਦੇ ਨਾਲ ਬਿਹੇਵ ਕੀਤਾ ਗਿਆ ਬਹੁਤ ਹੀ ਸ਼ਰਮਨਾਕ ਸਾਰ ਕਰਨ ਵਾਲੀ ਘਟਨਾ ਸਾਡੇ ਪੂਰੇ ਪੰਜਾਬ ਦੇ ਵਿੱਚ ਸਾਹਮਣੇ ਆਈ ਹੈ ਔਰ ਹਜੇ ਤੱਕ ਪੰਜਾਬ ਸਰਕਾਰ ਉਹਨਾਂ ਦੋਸ਼ੀਆਂ ਨੂੰ ਉਹਦੇ 'ਤੇ ਕਾਰਵਾਈ ਨਾ ਕਰਦੇ ਹੋਏ ਉਲਟੇ ਸਿੱਧੇ ਬਿਆਨ ਦੇਣ ਤੋਂ ਬਾਜ਼ ਨਹੀਂ ਆ ਰਹੀ ਮੈਂ ਖੁਦ ਵੀ ਚੰਡੀਗੜ੍ਹ ਦੇ ਵਿੱਚ ਪ੍ਰੈਸ ਦੇ ਰਾਹੀਂ ਅਸੀਂ ਉੱਥੇ ਵੀ ਆਪਣੀ ਹਾਈਕਮਾਂਡ ਦੇ ਨਾਲ ਬਿਆਨ ਦੇ ਚੁੱਕੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਪ੍ਰਸ਼ਾਸਨ ਵੱਲੋਂ ਅਣਗਹਿਲੀਆਂ ਕੀਤੀਆਂ ਜਾ ਰਹੀਆਂ ਔਰ ਸਮਾਜ ਨੂੰ ਇੱਕ ਸ਼ਰਮਸਾਰ ਕਰਨ ਵਾਲੀ ਜਿਹੜੀ ਘਟਨਾ ਜਿਹੜੀ ਸਾਹਮਣੇ ਆਈ ਇੱਕ ਮਹਿਲਾ ਦੇ ਨਾਲ ਜੋ ਹੋਇਆ ਕਿ ਉਹ ਇੰਨੀ ਕੁ ਮਜਬੂਰ ਹੋ ਗਈ ਕਿ ਉੱਥੇ ਫਰਸ਼ ਦੇ ਉੱਤੇ ਬੱਚੇ ਨੂੰ ਜਨਮ ਦੇਣ ਲਈ ਮਜਬੂਰ ਹੋ ਗਈ ਔਰ ਮੌਕੇ 'ਤੇ ਇੰਨੀ ਇੱਥੋਂ ਤੱਕ ਪਹੁੰਚ ਚੁੱਕੀ ਸੀ ਉਸ ਲੇਡੀ ਦੀ ਸਿਚੁਏਸ਼ਨ ਕਿ ਉਹ
स्टाफ वालों इग्नोर कर दिया गया उस लेडी नूं कि असीं तुहानूं एडमिट नहीं कर सकते और बड़े गलत तरीके दे नाल उत्थे बाकियां ते आरोप लगाए जा रहे ने। आरोप की लग रहे ने जिस लड़की ने बच्चे नूं किसी नूं बचाण दी भी कोशिश की है उहदे उत्ते आरोप लगाए जा रहे ने, जिन्हें वीडियो बनाई है उहदे उपर आरोप लगाए जा रहे ने। सो मेरे ख्याल विच इह जिहड़े आरोप लग रहे ने ਇਹ ਆਰੋਪ ਲਗਾਉਣ ਦੀ ਬਜਾਏ ਅਸੀਂ ਇਹ ਤਹਿਕੀਕਾਤ ਕਰੀਏ ਕਿ ਜੋ ਮੌਕੇ 'ਤੇ ਮੌਜੂਦ SMO ਜਾਂ ਡਾਕਟਰ ਜਾਂ ਗਾਇਨੋਕੋਲੋਜਿਸਟ ਜਿਹੜੇ ਸੀਗੇ ਉਹ ਅੱਜ ਤੱਕ ਹੁਣ ਤੱਕ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਸਾਹਮਣੇ ਹੋਈ। ਉਹਨਾਂ ਨੇ ਕੀ ਸਟੇਟਮੈਂਟ ਦਿੱਤੀ ਹੈ, ਬੜੀ ਹੀ ਸ਼ਰਮਨਾਕ ਸਟੇਟਮੈਂਟ ਦਿੱਤੀ ਹੈ ਜਿਹਦੇ ਵਿੱਚ ਮੈਂ ਕਹਿਣਾ ਚਾਹਾਂਗੀ ਕਿ ਉਹਨਾਂ ਨੇ ਕਿਹਾ ਹੈ ਕਿ ਉਸ ਮਹਿਲਾ ਵੱਲੋਂ ਇੱਕ ਪ੍ਰੀ ਪਲੈਨਡ ਜਿਹੜਾ ਹੈਗਾ ਇਹ ਘਟਨਾ ਜਿਹੜੀ ਹੈਗੀ ਹੈ ਦੇਖੀ ਜਾ ਸਕਦੀ ਹੈ। ਲੜਕਾ ਜਿਹੜਾ ਵੀਡੀਓ ਬਣਾ ਰਿਹਾ ਉਹ ਲੜਕਾ ਕਹਿ ਰਿਹਾ ਕਿ ਇਹਦੇ ਉੱਪਰ ਕੱਪੜਾ ਨਾ ਦਿੱਤਾ ਜਾਵੇ। ਮੈਂ ਕਹਿਣਾ ਚਾਹਾਂਗੀ ਚੇਤਨ ਸਿੰਘ ਜੋੜਾ ਮਾਜਰਾ ਜੀ ਨੂੰ, ਸ਼ਾਇਦ ਤੁਹਾਨੂੰ ਔਰਤਾਂ ਦੀ ਇੱਜ਼ਤ ਕਰਨਾ ਤੁਸੀਂ ਭੁੱਲ ਚੁੱਕੇ ਹੋ ਔਰ ਤੁਹਾਨੂੰ ਇਹ ਨਹੀਂ ਪਤਾ ਕਿ ਮੌਕੇ 'ਤੇ ਜਦੋਂ ਉਸ ਲੇਡੀ ਨੇ ਬੱਚੇ ਨੂੰ ਜਨਮ ਦਿੱਤਾ ਉਹਦੇ 'ਤੇ ਕੱਪੜਾ ਟੱਕਣ ਲਈ ਇਸ ਲਈ ਕਿਹਾ ਗਿਆ ਸੀਗਾ ਕਿਉਂਕਿ ਉਸ ਲੜਕੇ ਨੇ ਤਾਂ ਕਿ ਬੱਚੇ ਨੂੰ ਸਾਹ ਆ ਸਕੇ ਔਰ ਸਾਹ ਆਉਣ ਕਰਕੇ ਉਸਨੂੰ ਮੌਕੇ 'ਤੇ ਜਦੋਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਬੱਚਾ ਜਦੋਂ ਜਨਮ ਲੈਂਦਾ ਇਮੀਜੀਏਟ ਉਹਨੂੰ ਇੱਕ ਆਕਸੀਜਨ ਦੀ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ ਜਿਹੜੀ ਕਿ ਮੌਕੇ 'ਤੇ ਕਿਸੇ ਵੀ ਸਟਾਫ ਨੇ ਨਹੀਂ ਕੀਤੀ। ਸਟਾਫ ਨੇ ਅਣਗਹਿਲੀਆਂ ਕੀਤੀਆਂ ਔਰ ਰਿਸੋਰਸਿਸ ਸਾਡੇ ਦੱਸ ਰਹੇ ਨੇ ਕਿ ਜਿਹੜੇ SMO ਸਾਹਿਬ ਨੇ ਉਹ ਲਾਲਚੰਦ ਕਟਾਰੂ ਚੱਕ ਜੀ ਦੇ ਬਹੁਤ ਕਲੋਜ਼ ਨੇ ਔਰ ਸ਼ਾਇਦ ਇਹਨਾਂ ਕਾਰਨਾਂ ਕਰਕੇ ਉਹਨਾਂ ਨੂੰ ਬਚਾਇਆ ਜਾ ਰਿਹਾ। ਔਰ ਪਠਾਨਕੋਟ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਚਾਹੇ ਉਹ ਗਲੀ ਮੁਹੱਲੇ ਹੋਣ, ਚਾਹੇ ਨਾਲੀਆਂ ਹੋਣ, ਚਾਹੇ ਛੋਟੇ ਛੋਟੇ ਜਾਂ ਜੰਝ ਘਰ ਦੇ ਜਿਹੜੇ ਇਨੋਗਰੇਸ਼ਨ ਹੋਣ, ਤੁਸੀਂ ਇਹਨਾਂ ਵਿੱਚ ਜਾ ਕੇ ਆਪਣੀਆਂ ਟੇਢੀਆਂ ਮਿੱਢੀਆਂ ਸ਼ਕਲਾਂ ਬਣਾ ਕੇ ਅਤੇ ਤੁਸੀਂ ਆਪਣੇ ਪੋਜ਼ ਖਿਚਾ ਕੇ ਫੋਟੋਆਂ ਖਿਚਾ ਰਹੇ ਹੋ, ਪਰ ਅੱਜ ਇੱਕ ਦਲਿਤ ਮਹਿਲਾ ਦੇ ਨਾਲ ਇੰਨਾ ਵੱਡੀ ਮੰਦਭਾਗੀ ਘਟਨਾ ਹੋਈ ਹੈ। ਅੱਜ ਸਾਰੇ ਦੇ ਸਾਰੇ ਘਰ ਵਿੱਚ ਬੈਠ ਕੇ ਚੂਹੇ ਬਣ ਕੇ ਬੈਠੇ ਨੇ ਔਰ ਮੈਨੂੰ ਲੱਗਦਾ ਹੈ ਕਿ ਤੁਸੀਂ ਆਪਣੇ ਸਰਕਾਰ ਦੀਆਂ ਨਾਕਾਮੀਆਂ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਮੈਂ ਇਹ ਦੱਸਣਾ ਚਾਹਾਂਗੀ ਬਹੁਤ ਹੀ ਸ਼ਰਮਸਾਰ ਜਿਹੜੀ ਘਟਨਾ ਸਾਹਮਣੇ ਆਈ ਹੈ ਜਿਹਦੇ ਵਿੱਚ ਆਮ ਆਦਮੀ ਪਾਰਟੀ ਆਪਣਾ ਪੱਲੜਾ ਝਾੜ ਰਹੀ ਹੈ ਔਰ ਇਸ ਵਾਰਦਾਤ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਪੂਰੀ ਕਾਂਗਰਸ ਪਾਰਟੀ ਸਮੁੱਚੀ ਲੀਡਰਸ਼ਿਪ ਜਿਹੜੀ ਹੈਗੀ ਹੈ ਅਸੀਂ ਪੰਜਾਬ ਸਰਕਾਰ ਨੂੰ ਔਰ ਲੋਕਲ ਐਡਮਿਨਿਸਟ੍ਰੇਸ਼ਨ ਪਠਾਨਕੋਟ ਦੇ ਨੂੰ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੀ ਸਟੇਟਮੈਂਟ ਦਿੱਤੀ ਅਸੀਂ ਇਹਦੀ ਕੜੀ ਨਿੰਦਾ ਕਰਦੇ ਹਾਂ। ਇੱਕ ਦਲਿਤ ਮਹਿਲਾ ਦੀ ਤੁਸੀਂ ਇੱਕ ਕਿਸ ਕੰਡੀਸ਼ਨ ਦੇ ਵਿੱਚ ਉਹ ਹੋਸਪਿਟਲ ਦੇ ਵਿੱਚ ਪਹੁੰਚ ਕੇ ਉਹਨੇ ਉਸ ਦਰਦ ਨੂੰ ਸਹਿਆ ਔਰ ਇੰਨੀਆਂ ਤੁਸੀਂ ਐਲੀਗੇਸ਼ਨ ਲਾ ਰਹੇ ਹੋ ਕਿ ਇਹ ਪ੍ਰੀ ਪਲੈਨ ਸੀਗਾ, ਸ਼ਰਮਾਉਣੀ ਚਾਹੀਦੀ ਹੈ ਤੁਹਾਨੂੰ ਔਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਗਰ ਸਰਕਾਰ ਨੇ ਜਲਦ ਤੋਂ ਜਲਦ ਇਸ 'ਤੇ ਐਕਸ਼ਨ ਨਾ ਲਿਆ ਜਾਂ ਉਹਨਾਂ 'ਤੇ ਪਰਚੇ ਦਰਜ ਨਾ ਕਰਾਏ ਜਿਹੜੇ ਮੌਕੇ 'ਤੇ ਉੱਥੇ ਮੌਜੂਦ ਸੀਗੇ, ਔਰ ਮੈਂ ਕਹਿਣਾ ਚਾਹਾਂਗੀ ਅਸੀਂ ਸਾਫ਼ ਕਹਿ ਰਹੇ ਹਾਂ ਕਾਂਗਰਸ ਪਾਰਟੀ ਵੱਲੋਂ 2 ਦਿਨ ਦਾ ਟਾਈਮ ਦੇ ਰਹੇ ਹਾਂ ਅਸੀਂ, 2 ਦਿਨ ਦੇ ਅੰਦਰ ਅਗਰ ਕੋਈ ਕਾਰਵਾਈ ਹੈ ਇਹਨਾਂ 'ਤੇ ਮੁਲਾਜ਼ਮਾਂ 'ਤੇ ਕੋਈ ਪਰਚੇ ਦਰਜ ਨਾ ਹੋਏ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਹੋਸਪਿਟਲ ਵਿੱਚ ਆ ਕੇ ਡਟ ਕੇ ਧਰਨਾ ਦੇਗੀ ਉਦੋਂ ਤੱਕ ਦੇਗੀ ਜਦੋਂ ਤੱਕ ਇਹਨਾਂ 'ਤੇ ਪਰਚੇ ਨਾ ਹੋ ਜਾਣਗੇ। ਇਸ ਖਾਸ ਤੌਰ 'ਤੇ ਸਾਡੀ ਪੰਜਾਬ ਸਰਕਾਰ ਨੂੰ ਵਾਰਨਿੰਗ ਹੈ ਜਲਦ ਤੋਂ ਜਲਦ ਉਸ ਮਹਿਲਾ ਨੂੰ ਇਨਸਾਫ ਦਿਲਵਾਇਆ ਜਾਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਸੀ ਘਟਨਾ ਕਿਸੇ ਮਹਿਲਾ ਦੇ ਨਾਲ ਨਾ ਵਾਪਰੇ ਜੋ ਇੱਕ ਉਹ ਪ੍ਰੈਗਨੈਂਟ ਵੂਮੈਨ ਨੇ ਵਾਪਰੀ ਔਰ ਉਹ ਗਰੀਬ ਸੀਗੀ, ਸ਼ਾਇਦ ਇਸ ਕਰਕੇ ਤੁਸੀਂ ਉਹ ਇੱਦਾਂ ਦੀ ਹਰਕਤਾਂ ਕਰ ਰਹੇ ਹੋ ਉਹਦੇ ਨਾਲ। ਔਰ ਘਰ ਜਾ ਕੇ ਸਾਨੂੰ ਇਹ ਵੀ ਪਤਾ ਚੱਲ ਰਿਹਾ ਕਿ 2 ਜਾਂ 3 ਦਿਨ ਬਾਅਦ ਤੁਸੀਂ ਘਰ ਜਾ ਕੇ ਮਿੰਨਤਾਂ ਕਰ ਰਹੇ ਹੋ ਗੀਆਂ, ਤੁਸੀਂ ਬਲੱਡ ਸੈਂਪਲ ਲੈਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਕਿ ਤੁਸੀਂ ਪ੍ਰਸ਼ਾਸਨ ਨੂੰ ਇਹ ਦੱਸ ਸਕੋ ਕਿ ਤੁਸੀਂ ਉਹਨਾਂ ਦੀ ਅੱਜ ਵੀ ਟੇਕ ਕੇਅਰ ਕਰ ਰਹੇ ਹੋ, ਤੁਸੀਂ ਅੱਜ ਵੀ ਉਹਦੇ ਲਈ ਭਲਾ ਸੋਚ ਰਹੇ ਹੋ ਔਰ ਉਹਦੇ ਹਸਬੈਂਡ ਨੇ ਤੁਹਾਨੂੰ ਮੌਕੇ 'ਤੇ ਨਾ ਕਰ ਦਿੱਤੀ ਔਰ ਤੁਹਾਨੂੰ ਉਹਦਾ ਇਲਾਜ ਕਰਨ ਵਾਸਤੇ ਵੀ ਮਨਾ ਕਰ ਦਿੱਤਾ। ਸੋ ਮੇਰੇ ਖਿਆਲ ਦੇ ਵਿੱਚ ਇਹ ਬੜੀਆਂ ਬੜੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਘਰ ਜਾ ਕੇ ਮਿੰਨਤਾਂ ਕਰਨ ਦੀਆਂ ਜਿਹੜੀਆਂ ਤੁਸੀਂ ਕੋਸ਼ਿਸ਼ਾਂ ਕਰ ਰਹੇ ਹੋ ਤੁਹਾਡੀਆਂ ਨਾਕਾਮਯਾਬ ਹੋਣਗੀਆਂ ਔਰ ਤੁਹਾਨੂੰ ਦੱਸਣਾ ਪਏਗਾ ਕਿ ਜਿਹੜਾ ਪ੍ਰਸ਼ਾਸਨ ਨੇ ਅਣਗਹਿਲੀਆਂ ਕੀਤੀਆਂ ਇਹ ਅਸੀਂ ਇਹ ਨਹੀਂ ਕਹਿ ਸਕਦੇ ਕਿ ਉੱਥੇ ਮੌਕੇ 'ਤੇ ਜਿਹੜਾ ਪਹੁੰਚਿਆ ਸੀਗਾ ਅਸੀਂ ਪਹਿਲੇ ਉਹਦੇ ਪ੍ਰੀ ਟੈਸਟ ਚੈੱਕ ਕਰੀਏ, ਅਸੀਂ ਇਹਨੂੰ ਕਿਤੇ ਰੈਫਰ ਕਰ ਦਈਏ। ਜਦੋਂ ਇੱਕ ਵੂਮਨ ਆਲਰੇਡੀ ਜਿਹੜੀ ਹੈਗੀ ਹੈ ਲੇਬਰ ਪੇਨਸ ਲੈ ਰਹੀ ਹੈ, ਆਲਰੇਡੀ ਉਹਨੂੰ ਸਟਾਰਟ ਹੋ ਚੁੱਕਿਆ ਪ੍ਰੈਗਨੈਂਸੀ, ਬੱਚਾ ਪੈਦਾ ਕਰਨ ਦਾ ਟਾਈਮ, ਤੁਸੀਂ ਫਿਰ ਵੀ ਰੈਫਰ ਕਰ ਰਹੇ ਹੋ ਉਹਨੂੰ, ਬਹੁਤ ਹੀ ਮੰਦਭਾਗੀ ਘਟਨਾ। ਔਰ ਮੈਂ ਬਾਰ ਬਾਰ ਕਹਾਂਗੀ ਅਗਰ ਇਹਦੇ 'ਤੇ ਜਲਦ ਤੋਂ ਜਲਦ ਐਕਸ਼ਨ ਨਹੀਂ ਹੋਇਆ ਅਸੀਂ ਡਟ ਕੇ ਵਿਰੋਧ ਕਰਾਂਗੇ ਔਰ 2 ਦਿਨ ਦੇ ਅੰਦਰ ਕੋਈ ਅਗਰ ਇੱਥੇ ਰਿਜ਼ਲਟ ਨਾ ਨਿਕਲਿਆ ਅਸੀਂ ਡਟ ਕੇ ਇੱਥੇ ਧਰਨਾ ਪ੍ਰਦਰਸ਼ਨ ਕਰਾਂਗੇ ਸਿਵਲ ਹਸਪਤਾਲ ਦੇ ਵਿੱਚ। ਬਹੁਤ ਬਹੁਤ ਧੰਨਵਾਦ।